ਉਹਨੇ ਸਮਝਿਆ ਕਿ ਮੈਂ ਬੜਾ ਹੈਵੀ ਬੰਦਾ। ਉਹਨੂੰ ਪੁੱਤਰ ਆਪਾਂ ਆਪ ਹੀ ਫੈਲ ਆਪਣੇ ਕੋ ਆ ਗਏ और आप ही तो भाई अल्लाह 500 ਲਿਆਓ ਸੀ ਨਵੀਂ ਡਿਵਾਈਸ ਛੋਡੇ ਲਾ ਦੇ ਫੈਲ ਦਿੰਦੇ ਨਹੀਂ ਬੜੇ ਯਾਕ ਹੁੰਦੇ ਨੇ ਰੀਡ ਕਰਕੇ ਜਾਸੀ ਫੈਲ ਵੇਖ ਲੈ। ਅੱਛਾ ਇਹ ਮੈਂ ਬਾਅਦ ਵਿੱਚ ਆਪਣੀ ਡਿਵਾਈਸ ਨੂੰ ਐਕਸੈਸ ਤਾਂ ਨਹੀਂ ਕਰ ਸਕਦਾ? ਨਹੀਂ ਬਾਹਰ ਹੀ ਕਿਉਂ ਪੈਸੇ ਨਹੀਂ ਆ ਤੇ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਵੈਸੇ ਨੂੰ ਆਖਿਆ ਕਰ ਅਸੀਂ ਨੂੰ ਆਖਿਆ ਕਰ ਅਸੀਂ ਤਾਂ ਚੈਕਿੰਗ ਵਾਸਤੇ ਨੂੰ ਆਖਿਆ ਵਿੱਚ ਚੈੱਕ ਆ ਕੇ ਮੈਨੂੰ ਦੱਸ ਸਾਨੂੰ ਕੀ ਮਸਲਾ ਕੀ ਹੈ ਇਹ ਦੱਸ ਅਸੀਂ ਇਹ ਤੇ ਨਹੀਂ ਆਖਿਆ ਵੀ ਸਾਨੂੰ ਕਰ ਦੇ ਯਾਰ ਆਪਾਂ ਤਸੱਲੀ ਨਾਲ ਕਰ ਲੈ ਵਿਚਾਰਾ ਉਹ ਯਾਰ ਹੋਰ ਵੀ ਆ ਜਾ ਰਿਹਾ ਬਸ ਇਹ ਨਾ ਆਪਾਂ ਪਹਿਲੇ ਨੀਤ ਖਰਾਬ ਕੀਤੀ ਕਿ ਲੱਗੂ ਹੋਈ ਨਾ नहीं वो तो जैसे उन के शायद ਹੁਣ ਆਪੇ ਕੋ ਆ ਗਿਆ ਸੌਦਾ ਨਾ ਪਾ ਵੀ ਕਰ ਲੈ ਸਭ ਤੋਂ ਜ਼ਰੂਰੀ ਫਾਈਲ ਆ ਗਈ ਤਾਂ ਸ਼ਾਇਦ ਸੋਰਸ ਫਾਈਲ ਉਹ ਫਿਰ ਮੇਰੀ ਫਾਈਲ ਹੁੰਦੀ ਉਹ ਤੈਨੂੰ ਦੱਸਣਾ ਮੈਂ ਤੂੰ ਵੀ ਕਰ ਸਕਣਾ ਉਹ ਕੋਈ ਹਾਂ ਵੀ ਕੀ ਆਉਂਦਾ